पंकज बंदन पाग पंकज बंदन सिमरो अंगद दोख निकंदन अमरदास गुर हृदय त्यामो हृदय त्यामो श्री गुरु रामदास गुण गावो श्री अर्जन विघ्नन के नाशक विघ्नन के नाशक श्री हर गोविंद शुभ सुमत प्रकाशक श्री हर राय नमो कर जोरी नमो कर जोरी गुरु हर कृष्ण मनाए बहोरी गुरु तेग बहादुर परम केर पाला परम केर पाला श्री गुरु गोविंद सिंह विशाला धरो धरा पर पुन पुन सीसा पुन पुन सीसा बंद हो बार बार जगदीशा जिसमें अमृत ज्ञान है माणक भगत बैराग श्री गुरु ग्रंथ साहिब उदद बंदों कर अनुराग एक अंकारा सतगुरु तेह प्रसाद सच होए वाहे गुरु जी की फतेह बिघ्न विनाशन सोए तन तन सच्चे पातशाह गरीब नवाज अंतरजामी दीन दुनिया दे मालक चबर छत्र तखत दे मालक वड्डे समर्थ गुरु राजन के राजा महाराजन के महाराजा दासां गरीबां दे उत्ते सदा ही मेहरां करन वाले बख्शिशां करन वाले वड्डे समर्थ सच्चे पातशाह दयालु कृपालु सच्चे पातशाह मेहरवान सतगुरु दयालु सच्चे पातशाह मुकत भुगत जुगत दे दाते चबर छत्र तखत दे मालक दासां गरीबां दी इज्जत रखण वाले पत रखण वाले दया करन वाले मेहर करन वाले धन धन गुरु अंतर जामी सच्चे पातशाह धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सब सिख संगत दोवें हाथ जोड़ के प्रेम सहित उचारण करो धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज हजूर महाराज जी की पवित्र हजूरी दे अंदर सुभायमान हो के अमृतमई गुरबाणी दे रस भिन्ने कीर्तन आप जी ने भाई साहिब जी पासों सरवण किते गुरमंत्र दा जाप किया आओ सारी संगत मन बिरतियां एकागर करो भावें जिस हिसाब का माहौल है आवाजाई ज़्यादा होने करके मन का टिकना थोड़ा जिहा औखा है पर फिर भी जतन करो तरला लवो सतगुरु जी की हजूरी विच पूर्ण शांति बनी रवे आपां पूरी पूरी शांति दे नाल प्रेम दे नाल एकाग्रता दे नाल टिक के कुछ समा गुरु जी के चरणों विच बतीत करिए सफला करिए सारी संगत जोड़ो दोवें हथ
प्रेम नाल आखो धन गुरु ग्रंथ साहिब जी महाराज, धन श्री गुरु ग्रंथ साहिब जी महाराज, धन श्री गुरु ग्रंथ साहिब जी महाराज, धन श्री गुरु ग्रंथ साहिब जी महाराज। दोवें हथ जोड़ के प्रेम नाल गज के फतेह बुलाओ जी, वाहिगुरु जी का खालसा वाहिगुरु जी की वाहिगुरु जी की फतेह। फिट हो गई है हुण महाराज, अखां वापस लै लो जी। महाराज कहिंदे दो क दिन तेरी उम्र है, रख ला। कहिण लगे एहो जी वड्डी अवस्था जी। गुरु की सिखी प्यार ते टिकी है जी, प्यार ते जी। धन गुरु हरकिशन साहब जी ने विचार कीती भी राजे जय सिंह ने बहुते प्यार नाल सानू आख्या ते सानू दिल्ली जाना चाहिदा जी। हां जी, कितक काल जग गुर रहमान, हां जी, कैसे दिए ना उत्तर कौन। कुछ समा ते गुरु हरकिशन साहब किहे नाल गल नहीं कीती गुरु जी ने जी, बस नेत्र बंद कर ले। आउन वाला समा गुरु साहब ने नेत्र बंद करके सारा ही वेख लिया जी, आउन वाला समा जी। हां जी, पुनः भविख्यत सकल बिचारी, होए हैं जथा ईश गत भारी। ते गुरु साहब नू पता लग गया भी दिल्ली असी शरीर करके जावांगे, पर दिल्ली तो साडे शरीर ने वापस नहीं आउणा जी। सच्चे पातशाह ने इनू ईश्वर दा भाणा मन्निया। गुरमुखो मैं फिर बेनती करा, 8 साल ते कुछ भी नहीं जी, गुरु साहब चाहुण ते 80 युग भी अपना शरीर रख लैण जी। गुरु हरकिशन साहब वास्ते केड़ी औखी गल हैगी जी। पर सच्चे पातशाह महाराज गरीब नवाज जी विचार कर रहे ने, महाराज कहन लगे भी कोई गल नहीं, ईश्वर की मर्जी है, दिल्ली ते जावांगे पर दिल्लियों वापस नहीं आ होना। हां जी, सो विचार कर चित मह नीके, चलबो चाहे ओ सो दिश दिल्ली के। हां जी, तिस दिन पुन जे मुख्य मसंद, हां जी, करे हकारन सुमत बिलंद। उसे वेले सच्चे पातशाह ने मुखी मसंद सद ले जी, सारे वड्डे वड्डे मसंद सद ले, माता जी नूं दोबारा सद लिया। प्रधान जेड़ा आया सीगा महाराज सच्चे पातशाह ने ओनू भी कोल सद लिया जी। हां जी, सब हिन सो श्री मुख ते कहियो, गमन बिरतांत कंथ चित लहियो। सच्चे पातशाह महाराज कहन लगे सारिया नू, भाई दिल्ली ते हुण जाना ही जाना। कहन लगे भावे उत्थे जाके जो मर्जी सानू कर्ज उतारना पवे, दिल्ली ते असी जावांगे ही जावांगे जी। गज के आखो वाहेगुरु वाहेगुरु, साडे प्यारे ने सानू याद कीता। कहन लगे ते कले होर नहीं, रस्ते विच छज्जू दा भी ते भला होना ना जी, छज्जू ची वरदा जी, रस्ते विच कईयां दा भला होना जी। सच्चे पातशाह कहन लगे दिल्ली ते जावांगे, ए तुही पक्का अपने मन च विचार लो, ते सानू रोके भी कोई ना। कहन लगे जी ए भी कोई ना आखे भी हुण तुही दिल्ली ना जाओ, इस तरह नहीं आखना हुण सानू सारिया ने। हां जी, परण अडोल हमारे एही, दर्शन तुरक देहे ना लेही। सच्चे पातशाह महाराज कहिंदे प्राण पक्का दिल्ली जाणदा, ते नाल दी नाल दूजे पासे भी प्राण पक्का है, तुरक नू ना असी वेखणा ते ना ओनू ही अही अपना आपा वेखण देना जी। ना ओ सानू वेखेगा ते ना असी ओनू वेखांगे, बस ये बचन पक्का हैगा जी। ये मानो गुरु नानक साहब बोल रहे जी, गुरु हरकिशन साहब विच गुरु नानक साहब बोलन दे। महाराज कहिंदे पक्का हिरदे च विचार कर लो। हां जी, निरिप जय सिंह की प्रीत कनेरी। क्यों, राजे जय सिंह दा प्यार बड़ा गूढ़ा साडे नाल जी। उन्हें पहलियां विच किते गुरु घर दी सिफत सुनी सीगी, राजे जय सिंह दा प्यार बड़ा गूढ़ा। कहन लगे ओदे गूढ़े प्यार करके सानू जाना पएगा। हां जी, बिनती कीन बखान बडेरी, हां जी, तिसको भाव ना फेरियो जाए, हां जी, अनेक उपायन प्रेम बढ़ाए। ओदा जेड़ा प्यार है ओ असी खाली नहीं जान देना, भावे जो मर्जी सानू करना पवे। हां जी, तिसको दूत ना शुशो फेरे। आ जेड़ा प्रधानमंत्री आया, जे गुरु घरों खाली चले गया ना, ते फिर गुरु घर विच लोग गुरु घर ते शंका करनगे जी। लो जी, गुरु घर तो मंग मंगी ते मंग पूरी होई नहीं जी। महाराज कहिंदे गुरु घरों जेड़ा भी मंगण आया सी उन्हूं नवाजिया। कहन लगे
ਹੁਣ ਇਸ ਦੂਤ ਨੂੰ ਇਸ ਪ੍ਰਧਾਨ ਮੰਤਰੀ ਨੂੰ ਖਾਲੀ ਨਹੀਂ ਜਾਣ ਦੇਣਾ ਅਸੀਂ। ਹਾਂਜੀ ਉਚਿਤ ਜਾਏ ਦਿੱਲੀਪੁਰ ਹੀਰੈ, ਅਸੀਂ ਜਾਵਾਂਗੇ ਤੇ ਜਾ ਕੇ ਦਿੱਲੀ ਵੇਖਾਂਗੇ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਤੇ ਮੈਂ ਅੱਗੇ ਬੜੀ ਵਾਰੀ ਬੇਨਤੀ ਕੀਤੀ, ਜਦੋਂ ਇਹੋ ਜਿਹਾ ਪ੍ਰਸੰਗ ਚੱਲ ਰਿਹਾ ਹੋਵੇ ਤੇ ਆਪਣੀ ਝੋਲੀ ਵੀ ਨਾਲ ਹੀ ਅੱਡ ਲਿਆ ਕਰੋ ਜੀ। ਹਾਂਜੀ ਆਪਣੀ ਝੋਲੀ ਨਾਲ ਹੀ ਅੱਡ ਲੈਣੀ, ਸੱਚੇ ਪਾਤਸ਼ਾਹ ਅਸੀਂ ਵੀ ਤੁਹਾਡੇ ਦਰ ਦੇ ਮੰਗਤੇ ਹਾਂ ਤੇ ਸਾਨੂੰ ਵੀ ਖਾਲੀ ਨਾ ਜਾਣ ਦਿਓ। ਹਾਂਜੀ ਜੇ ਮਹਾਰਾਜ ਦਿੱਲੀ ਵਾਲੇ ਨੂੰ ਕਹਿੰਦੇ ਇਹਨੂੰ ਖਾਲੀ ਨਹੀਂ ਜਾਣ ਦੇਣਾ ਤੇ ਹੈ ਤੇ ਅਸੀਂ ਵੀ ਮੰਗਤੇ ਹੀ ਹਾਂ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ, ਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਨਾਲੇ ਆਪਣੀ ਵੀ ਭਾਵਨਾ ਬਣਾ ਲੈਣੀ, ਮਹਾਰਾਜ ਕਹਿੰਦੇ ਖਾਲੀ ਨਹੀਂ ਜਾਣ ਦੇਣਾ ਇਹਨੂੰ। ਜਾਓ ਕਹਿਣ ਲੱਗੇ ਆਪਾਂ ਦਿੱਲੀ ਸਾਰੇ ਚੱਲਾਂਗੇ, ਕਹਿਣ ਲੱਗੇ ਸਾਡੇ ਨਾਲ ਸਿੱਖ ਜਾਣਗੇ ਸਾਡੇ। ਹਾਂਜੀ ਕੈਸੇ ਹੋ ਬਣੇ ਤਹਾਂ ਸਭ ਸਹੀ ਹੈ, ਕੈਸੇ ਹੋ ਬਣੇ ਤਹਾਂ ਸਭ ਸਹੀ ਹੈ, ਉੱਥੇ ਜੋ ਹੋਏਗਾ ਉਹ ਅਸੀਂ ਸਹਿ ਲਾਂਗੇ। ਕਹਿਣ ਲੱਗੇ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਉੱਥੇ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਸਰੀਰ ਤੇ ਸੀਤਲਾ ਨਿਕਲ ਆਉਣੀ ਜੀ। ਹਾਂਜੀ ਮਹਾਰਾਜ ਦੇ ਸਰੀਰ ਤੇ ਸੀਤਲਾ ਨਿਕਲਣੀ ਜੀ ਉੱਥੇ ਜੀ। ਗੁਰਮੁਖੋ ਦੋ ਕੁ ਸਾਲ ਪਹਿਲਾਂ ਆਪਾਂ ਸਰੀਰ ਛੱਡਣ ਦੀ ਮਹਾਰਾਜ ਦੀ ਕਥਾ ਕੀਤੀ ਸੀ ਕਿ ਜਦੋਂ ਮਹਾਰਾਜ ਨੇ ਸਰੀਰ ਛੱਡਿਆ ਏਡੇ ਏਡੇ ਮੋਟੇ ਮੋਟੇ ਛਾਲੇ ਸੀਗੇ ਗੁਰੂ ਸਾਹਿਬ ਦੇ ਸਰੀਰ ਤੇ ਜੀ। ਹਾਂਜੀ ਇਹ ਸਾਰਾ ਕੁਝ ਇਕੱਠਾ ਹੋ ਜਾਣਾ, ਸ਼ਾਮਿਲ ਹੋ ਜਾਣਾ ਜੀ, ਸਾਰਾ ਕੁਝ ਗੁਰੂ ਸਾਹਿਬ ਨੂੰ ਪਤਾ, ਪਰਮੇਸ਼ਰ ਦੀ ਮੌਜ ਹੈ। ਮਹਾਰਾਜ ਕਹਿੰਦੇ ਜੋ ਹੋਏਗਾ ਅਸੀਂ ਸਵਾਂਗੇ, ਪਰ ਜੈ ਸਿੰਘ ਦਾ ਪਿਆਰ ਤੇ ਇਸ ਦੂਤ ਨੂੰ ਖਾਲੀ ਨਹੀਂ ਜਾਣ ਦੇਵਾਂਗੇ। ਹਾਂਜੀ ਸੇਵਕ ਕੋ ਸੋ ਪ੍ਰੇਮ ਨਿਰਭਈ ਹੈ, ਸਾਡਾ ਸੁਭਾਅ ਅਸੀਂ ਸਾਡੇ ਨਾਲ ਕੋਈ ਪਿਆਰ ਕਰੇ ਤੇ ਅਸੀਂ ਦੂਣਾ ਪਿਆਰ ਕਰਕੇ ਵਿਖਾਉਂਦੇ ਹਾਂ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਫਿਰ ਦੱਸੋ ਕਰਨਾ ਚਾਹੀਦਾ ਕਿ ਨਹੀਂ ਪਿਆਰ ਗੁਰੂ ਨਾਲ ਕਰਨਾ ਚਾਹੀਦਾ? ਤੁਸੀਂ ਥੋੜਾ ਪਿਆਰ ਕਰੋ ਗੁਰੂ ਹਰਿਕ੍ਰਿਸ਼ਨ ਸਾਹਿਬ ਨਾਲ, ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਤੁਹਾਡੇ ਨਾਲ ਦੂਣਾ ਪਿਆਰ ਕਰਕੇ ਵਿਖਾਉਣਾ ਜੀ। ਜਿਸ ਥਾਂ ਤੇ ਸਾਡੀ ਜਾਨ ਨੂੰ ਖਤਰਾ ਹੋਵੇ ਅਸੀਂ ਉੱਥੇ ਨਹੀਂ ਜਾਂਦੇ ਜੀ। ਚਲੋ ਗੁਰੂ ਸਾਹਿਬ ਤੇ ਬੜੇ ਵੱਡੇ ਬੜੇ ਸਮਰੱਥ ਨੇ, ਮਾਲਕ ਨੇ, ਉਹਨਾਂ ਬਾਰੇ ਤਾਂ ਨਹੀਂ ਐਸਾ ਕਿਹਾ ਜਾ ਸਕਦਾ, ਪਰ ਅਸੀਂ ਆਮ ਬੰਦੇ ਦੀ ਗੱਲ ਕਰਦੇ ਜੀ। ਸਤਿਗੁਰੂ ਨੂੰ ਪਤਾ ਵੀ ਦਿੱਲੀ ਗਏ ਤੇ ਸਰੀਰ ਹੀ ਤਿਆਗਣਾ ਪੈ ਜਾਣਾ ਜੀ, ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਸਾਡਾ ਸੁਭਾਅ ਹੈ ਕੋਈ ਥੋੜਾ ਪਿਆਰ ਕਰੇ ਅਸੀਂ ਬਹੁਤਾ ਪਿਆਰ ਕਰਦੇ ਹਾਂ ਜੀ। ਹਾਂਜੀ ਇਮ ਸੁਣ ਕੇ ਮਸੰਦ ਸਮਦਾਏ, ਸ਼੍ਰੀ ਮਤ ਆਦ ਭਏ ਹਰ ਖਾਏ। ਮਸੰਦਾਂ ਨੇ ਗੱਲ ਸੁਣੀ ਤੇ ਮਾਤਾ ਸਾਹਿਬ ਜੀ ਨੇ ਗੱਲ ਸੁਣੀ, ਸਾਰੇ ਗੱਲ ਮਹਾਰਾਜ ਜੀ ਦਾ ਬਚਨ ਸੁਣ ਕੇ ਖੁਸ਼ ਹੋ ਗਏ ਜੀ, ਵੀ ਚਲੋ ਮਹਾਰਾਜ ਦਿੱਲੀ ਜਾਣ ਨੂੰ ਤਿਆਰ ਤੇ ਹੋ ਗਏ ਨਾ, ਜੇ ਨਾ ਜਾਣ ਤੇ ਔਰੰਗਜ਼ੇਬ ਨੇ ਕੀਰਤਪੁਰ ਸਾਹਿਬ ਫੌਜਾਂ ਭੇਜ ਦੇਣੀਆਂ ਸੀਗੀਆਂ ਜੀ। ਹਾਂਜੀ ਮਨ ਬਾਂਸ਼ਤ ਸਭ ਹਿਨ ਕੋ ਭਯੂ, ਰਹੇ ਉਹ ਸੂਤ ਸਥਿਰਤਾ ਲਯੂ। ਤੇ ਸਾਰੇ ਕੁਝ ਸਮੇਂ ਵਾਸਤੇ ਖੁਸ਼ ਹੋ ਗਏ ਵੀ ਘੱਟੋ ਘੱਟ ਕੀਰਤਪੁਰ ਸਾਹਿਬ ਤੇ ਵੱਸਦਾ ਰਹੇਗਾ ਨਾ ਜੀ। ਜੇ ਮਹਾਰਾਜ ਨਾ ਨਾ ਗਏ ਜੀ ਤੇ ਔਰੰਗਜ਼ੇਬ ਨੇ ਫੌਜਾਂ ਭੇਜ ਕੇ ਤੇ ਇੱਥੇ ਹਮਲਾ ਕਰਾ ਦੇਣਾ ਜੀ। ਸਾਰੇ ਇਸ ਗੱਲ ਤੋਂ ਖੁਸ਼ ਹੋ ਗਏ ਵੀ ਚਲੋ ਦਿੱਲੀ ਚਲੇ ਜਾਣ, ਭਾਵੇਂ ਔਰੰਗਜ਼ੇਬ ਨੂੰ ਨਾ ਵੀ ਮਿਲਣ ਜੀ। ਹਾਂਜੀ ਜੇ ਨਹਿ ਜਾਤ ਸ਼ਾਹ ਬਡਬਾਦੀ, ਜੋ ਜਾਣੈ ਕਿਆ ਕਰਤ ਪਰਮਾਦੀ। ਜੇ ਨਾ ਜਾਣ ਤੇ ਪਤਾ ਹੀ ਕੋਈ ਨੀ ਵੀ ਦੁਸ਼ਟ ਪਾਪੀ ਨੇ ਕੀ ਕਰ ਲੈਣਾ। ਇੱਕ ਗੱਲ ਚੇਤਾ ਰੱਖੋ, ਸ਼ੇਖ ਸ਼ਾਹ ਦੀ ਇੱਕ ਸੰਤ ਹੋਇਆ ਜੀ, ਉਹਨੇ ਕਿਹਾ ਮੈਂ ਦੋਵਾਂ ਤੋਂ ਡਰਦਾ, ਤੀਜੇ ਤੋਂ ਨਹੀਂ ਡਰਦਾ ਜੀ। ਪੁੱਛਿਆ ਕਿਰੇ ਕਿਰੇ ਤੋਂ, ਕਹਿਣ ਲੱਗਾ ਇੱਕ ਤੇ ਮੈਂ ਰੱਬ ਤੋਂ ਡਰਦਾ ਜੀ, ਵਾਹਿਗੁਰੂ ਤੋਂ ਡਰਦਾ, ਪਰਮੇਸ਼ਰ ਤੋਂ ਡਰਦਾ, ਤੇ ਰੱਬ ਤੋਂ ਡਰਨਾ ਵੀ ਚਾਹੀਦਾ ਜੀ, ਤੇ ਦੂਜਾ ਮੈਂ ਉਹਨਾਂ ਲੋਕਾਂ ਤੋਂ ਵੀ ਡਰਦਾ ਜਿਹੜੇ ਰੱਬ ਤੋਂ ਨਹੀਂ ਡਰਦੇ ਜੀ। ਰੱਬ ਦਾ ਵੀ ਪਤਾ ਨਹੀਂ ਉਹਨੇ ਕੀ ਕਰ ਦੇਣਾ। ਹਾਂਜੀ ਤੇ ਜਿਹੜੇ ਰੱਬ ਤੋਂ ਨਹੀਂ ਡਰਦੇ ਉਹਨਾਂ ਦਾ ਵੀ ਨਹੀਂ ਪਤਾ ਵੀ ਉਹਨਾਂ ਕੀ ਕਰ ਦੇਣਾ ਜੀ। ਪਾਪੀ ਮਨ ਵਿੱਚ ਜੋ ਆਇਆ ਉਹ ਕਰ ਸਕਦਾ ਜੀ। ਅੱਗੇ ਔਰੰਗਜ਼ੇਬ ਨੇ ਬੜੇ ਬੜੇ ਸੰਤਾਂ ਫਕੀਰਾਂ ਨੂੰ ਚੌਂਕ ਦੇ ਵਿੱਚ ਖਿਲਾਰ ਖਿਲਾਰ ਕੇ ਮਾਰਿਆ ਜੀ। ਸਾਰੇ ਸੋਚਣਦੇ ਵੀ ਜੇ ਮਹਾਰਾਜ ਦਿੱਲੀ ਨਾ ਜਾਂਦੇ ਤੇ ਪਤਾ ਨਹੀਂ ਉਹਨੇ ਕੀ ਕਰ ਦੇਣਾ ਸੀ, ਪਤਾ ਹੀ ਨਹੀਂ ਸੀ। ਹਾਂਜੀ ਕੀਰਤਪੁਰ ਬਸ ਬੇਮਹ ਤਬੈ, ਸੰਸੈ ਹੁਤੋ ਕਹਿਤ ਬ੍ਰਿਧ ਸਭੈ। ਤੇ ਧੰਨ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਇਹ ਬਚਨ ਸਾਰਿਆਂ ਨੇ ਠੀਕ ਮੰਨ ਲਿਆ ਜੀ। ਮਹਾਰਾਜ ਜੋ ਤੁਹਾਡਾ ਫੈਸਲਾ ਉਹ ਠੀਕ ਫੈਸਲਾ, ਤੁਹਾਡਾ ਸੱਚਾ ਫੈਸਲਾ ਹੈਗਾ,
ਅਸੀਂ ਕਿੰਤੂ ਨਹੀਂ ਕਰ ਸਕਦੇ ਜੀ। ਮਹਾਰਾਜ ਨੇ ਕਿਹਾ ਚਲੋ ਫਿਰ ਚਲੋ ਸਾਰੇ ਹੁਣ ਆਰਾਮ ਕਰੋ, ਰਾਤ ਬਹੁਤ ਹੋ ਗਈ ਹੈ। ਸਾਰਿਆਂ ਨੇ ਜਾ ਕੇ ਆਰਾਮ ਕੀਤਾ ਜੀ। ਹਾਂਜੀ ਭਾਈ ਪ੍ਰਭਾਤ ਕੀਨ ਇਸ਼ਨਾਨਾ, ਵਸਤਰ ਵਿਭੂਖਣ ਪਹਿਰੇ ਨਾਨਾ। ਦਿਨ ਚੜਿਆ, ਸੱਚੇ ਪਾਤਸ਼ਾਹ ਮਹਾਰਾਜ ਤਿਆਰ ਹੋਏ ਜੀ, ਵਸਤਰ ਪਾਏ, ਦਸਤਾਰਾ ਸਜਾਇਆ, ਦਸਤਾਰੇ ਤੇ ਕਲਗੀ ਸਜਾਈ ਸੱਚੇ ਪਾਤਸ਼ਾਹ ਨੇ। ਹਾਂਜੀ ਸਭਾ ਬੈਠ ਬੁਲਾਇਓ ਦੂਤ, ਬੋਲੇ ਸ਼੍ਰੀ ਹਰਿ ਰਾਏ ਸਪੂਤ। ਮਹਾਰਾਜ ਸੱਚੇ ਪਾਤਸ਼ਾਹ ਨੇ ਸਭਾ ਲਾ ਲਈ ਜੀ, ਤੇ ਸਭਾ ਲਾ ਕੇ ਸਿੱਖਾਂ ਨੂੰ ਆਖਿਆ ਪ੍ਰਧਾਨ ਮੰਤਰੀ ਸਦੋ ਉਹਨੂੰ ਦਿੱਲੀ ਜਾਣ ਦੀ ਹਾਂ ਕਰੀਏ। ਕਹਿਣ ਲੱਗੇ ਉਹ ਵੀ ਖੁਸ਼ ਹੋ ਜੇ। ਹਾਂਜੀ ਵੇਖ ਲਓ, ਇਹ ਜਿਹੜੇ ਮਹਾਂਪੁਰਸ਼ ਹੁੰਦੇ ਦੂਜਿਆਂ ਵਾਸਤੇ ਜਗਤ ਤੇ ਆਉਂਦੇ ਜੀ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਦਸਵੇਂ ਪਾਤਸ਼ਾਹ ਨੇ ਕਿਹੜਾ ਕੰਮ ਆਪਣੇ ਵਾਸਤੇ ਕੀਤਾ ਦੱਸੋ ਜੀ। ਹਾਂਜੀ ਇਹਨੇ ਗੁਰੂ ਸਾਹਿਬਾਂ ਦੀ ਕਥਾ ਸੁਣੀ, ਗੁਰੂ ਅਰਜਨ ਸਾਹਿਬ ਦੀ ਤੁਸੀਂ ਕਥਾ ਸੁਣੀ, ਦੱਸੋ ਮਹਾਰਾਜ ਨੇ ਕਿਹੜਾ ਕੰਮ ਆਪਣੇ ਲਈ ਕੀਤਾ ਜੀ। ਗੁਰੂ ਹਰਿ ਰਾਏ ਸਾਹਿਬ ਨੇ ਕਿਹੜਾ ਕੰਮ ਆਪਣੇ ਲਈ ਕੀਤਾ ਜੀ? ਤੇ ਆ ਗੁਰੂ ਹਰਿ ਕ੍ਰਿਸ਼ਨ ਸਾਹਿਬ ਦਿੱਲੀ ਚੱਲੇ, ਆਪਣੇ ਵਾਸਤੇ ਥੋੜੀ ਚੱਲੇ ਆ ਜੀ, ਸਾਡੇ ਵਾਸਤੇ ਚੱਲੇ ਨੇ ਜੀ, ਦਿੱਲੀ ਵਾਲਿਆਂ ਵਾਸਤੇ ਚੱਲੇ ਨੇ ਜੀ, ਰਾਜੇ ਜੈ ਸਿੰਘ ਦੇ ਪਿਆਰ ਕਰਕੇ ਚੱਲੇ ਨੇ ਸੱਚੇ ਪਾਤਸ਼ਾਹ। ਇਹ ਜਿਹੜੇ ਮਹਾਂਪੁਰਸ਼ ਹੁੰਦੇ ਨਾ ਜੀ, ਇਹ ਪਰਉਪਕਾਰ ਕਰਨ ਆਉਂਦੇ ਜੀ। ਆਪਣੇ ਆਪਣੇ ਸਰੀਰ ਦਾ ਮਤਲਬ ਹੀ ਕੋਈ ਨਹੀਂ ਹੁੰਦਾ ਜੀ ਇਹਨਾਂ ਨੂੰ। ਮਹਾਰਾਜ ਕਹਿੰਦੇ ਉਹਨੂੰ ਵੀ ਖੁਸ਼ ਕਰ ਦਈਏ। ਹਾਂਜੀ ਕਹਿਓ ਪ੍ਰੇਮ ਨਿਰਪਕੋ ਤੋ ਨਾਨਾ, ਹਾਂਜੀ ਯਾਂਤੇ ਗਮਨ ਕਰਨ ਹਮ ਮਾਨਾ। ਮਹਾਰਾਜ ਕਹਿੰਦੇ ਮੰਤਰੀ ਤੂੰ ਰਾਜੇ ਦਾ ਬੜਾ ਪਿਆਰ ਸਾਨੂੰ ਦੱਸਿਆ ਕਿ ਉਹਨੇ ਕਈ ਤਰ੍ਹਾਂ ਦੀਆਂ ਪਾਲਕੀਆਂ, ਕਈ ਤਰ੍ਹਾਂ ਦੇ ਘੋੜੇ, ਕਈ ਤਰ੍ਹਾਂ ਦੇ ਹਾਥੀ ਭੇਜੇ ਨੇ, ਤੇ ਰਾਜਾ ਬੜੇ ਪਿਆਰ ਨਾਲ ਸਾਨੂੰ ਯਾਦ ਕਰਨ ਦਿਆ। ਕਹਿਣ ਲੱਗੇ ਤਾਂ ਸਾਰਾ ਕੁਝ ਵਿਚਾਰ ਕੇ, ਰਾਜੇ ਦਾ ਪਿਆਰ ਵਿਚਾਰ ਕੇ ਅਸੀਂ ਦਿੱਲੀ ਜਾਣ ਨੂੰ ਤਿਆਰ ਹੈ। ਕਹਿਣ ਲੱਗੇ ਹਾਂਜੀ ਪੁਰ ਮੈਂ ਹੈ ਪਰਵੇਸ਼ੇ ਮਿਲ ਹੈ ਜਬੈ, ਹਾਂਜੀ ਬਿਨਤੀ ਸਹਿਤ ਨਾ ਕੁਛ ਕਹਿ ਤਬੈ। ਪਰ ਕਹਿਣ ਲੱਗੇ ਪਹਿਲੀ ਗੱਲ, ਇਹ ਗੱਲ ਪੱਕੀ ਆਪਣੇ ਰਾਜੇ ਨੂੰ ਸਮਝਾ ਦੀ, ਜਦੋਂ ਅਸੀਂ ਦਿੱਲੀ ਪਹੁੰਚਣਾ ਉਹ ਨਹੀਂ ਆਖੇਗਾ ਵੀ ਅਸੀਂ ਔਰੰਗਜ਼ੇਬ ਨੂੰ ਮਿਲੀਏ ਜੀ। ਪਤਾ ਵੀ ਹੈ ਵੀ ਔਰੰਗਜ਼ੇਬ ਨੇ ਵਿੱਚ ਆਖਿਆ ਵੀ ਹੈ, ਤੇ ਰਾਜੇ ਦਾ ਪਿਆਰ ਵੀ ਬੜਾ ਹੈਗਾ ਜੀ। ਜੈ ਸਿੰਘ ਨੂੰ ਪਹਿਲਾਂ ਹੀ ਸਮਝਾ ਦਿਓ ਵੀ ਉਹ ਸਾਨੂੰ ਇਹ ਗੱਲ ਨਹੀਂ ਆਖੇਗਾ ਵੀ ਔਰੰਗਜ਼ੇਬ ਨੂੰ ਮਿਲੋ। ਹਾਂਜੀ ਮਿਲੇ ਨਾ ਤੁਰਕ ਸਾਥ ਤਹਿ ਕਬ ਹੂੰ, ਹਾਂਜੀ ਹਮ ਇਹ ਬਾਤ ਕਹਿਤ ਲੇ ਅਬ ਹੂੰ। ਅਸੀਂ ਹੁਣੇ ਹੀ ਕਹਿ ਦਿੰਦੇ ਮਹਾਰਾਜ ਕਹਿੰਦੇ, ਵੇਖੋ ਉਮਰ ਤਾਂ 6 ਸਾਲਾਂ ਦੀ, ਤੇ ਬਚਨਾਂ ਚ ਕਿੰਨੀ ਦ੍ਰਿੜਤਾ ਸੱਚੇ ਪਾਤਸ਼ਾਹ ਦੇ ਜੀ। 6 ਸਾਲਾਂ ਦੇ ਬੱਚੇ 'ਚ ਏਡੇ ਬਚਨਾਂ ਦੀ ਦ੍ਰਿੜਤਾ ਹੁੰਦੀ ਹੈ ਜੀ। ਹਾਂਜੀ ਉਹਨਾਂ ਨੂੰ ਤਾਂ ਖਾਣਾ ਪੀਣਾ ਹੀ ਨਹੀਂ ਆਉਂਦਾ, ਤੇ ਹੋਰ ਕੰਮਾਂ ਦੀ ਗੱਲ ਹੀ ਛੱਡ ਦਿਓ। ਪਰ ਇਹ ਗੁਰੂ ਜੋਤ ਹੈ ਜੀ। ਹਾਂਜੀ ਗੁਰੂ ਸਰੀਰ ਨਹੀਂ ਹੈ, ਗੁਰੂ ਜੋਤ ਹੈ ਜੀ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਹੁਣੇ ਕਹਿ ਰਹੇ ਹਾਂ, ਸਾਡੀ ਗੱਲ ਪੱਕੀ ਲਿਖ ਕੇ ਪਹਿਲਾਂ ਹੀ ਭੇਜ ਦੇ, ਜੈ ਸਿੰਘ ਸਾਨੂੰ ਬਿਲਕੁਲ ਨਾ ਆਖੇ ਵੀ ਔਰੰਗਜ਼ੇਬ ਨਾਲ ਮਿਲੋ। ਹਾਂਜੀ ਇਮ ਪੂਰਬ ਲਿਖ ਪਠ ਪਰਵਾਨਾ, ਸੁਮਤ ਵੰਤ ਭੂਪਤ ਪ੍ਰਧਾਨਾ। ਤੂੰ ਬੜਾ ਪ੍ਰਧਾਨ ਹੈ, ਬੜਾ ਸ੍ਰੇਸ਼ਟ ਬੰਦਾ, ਸਿਆਣਾ ਬੰਦਾ। ਕਹਿਣ ਲੱਗੇ ਹੁਣੇ ਹੀ ਚਿੱਠੀ ਲਿਖ। ਕਹਿਣ ਲੱਗੇ ਤੇ ਚਿੱਠੀ ਲਿਖ ਕੇ ਔਰੰਗ ਜੈ ਸਿੰਘ ਦੇ ਕੋਲ ਚਿੱਠੀ ਪਹੁੰਚਾ ਦੇ। ਹਾਂਜੀ ਤਬ ਕਰ ਜੋਰੇ ਬਾਕ ਉਚਾਰਾ, ਹਾਂਜੀ ਸੁਣੋ ਗੁਰੂ ਜੀ ਮਹਿਦ ਉਦਾਰਾ। ਤੇ ਤੁਸੀਂ ਵੀ ਸਾਰੇ ਹੱਥ ਜੋੜੋ, ਆਖੋ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ, ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਉਹ ਜਿਹੜਾ ਪ੍ਰਧਾਨ ਆਇਆ ਉਹ ਇਹੋ ਹੀ ਗੱਲ ਸੁਣ ਕੇ ਖੁਸ਼ ਹੋ ਗਿਆ ਵੀ ਮਹਾਰਾਜ ਨਾਲ ਚੱਲਣ ਵਾਸਤੇ ਤਿਆਰ ਹੋ ਗਏ ਨੇ। ਚਲੋ ਤਿਆਰ ਤੇ ਹੋ ਗਏ ਨੇ ਨਾ ਜੀ, ਉਹ ਹੱਥ ਜੋੜ ਕੇ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਨ ਲੱਗਾ। ਹਾਂਜੀ ਨਿਰਪਕੀ ਏਕ ਹਕਾਰਨਕਾਰ, ਮਹਾਰਾਜ ਰਾਜੇ ਜੈ ਸਿੰਘ ਨੂੰ ਬਸ ਤੁਹਾਡੇ ਦਰਸ਼ਨਾਂ ਦੀ ਇੱਛਾ ਹੈਗੀ ਹੈ। ਹਾਂਜੀ ਚਾਹਤ ਤੁਮਰੋ ਕਰਿਓ ਦੀਦਾਰ, ਦੂਜਾ ਕੰਮ ਤੇ ਬਾਅਦ ਦਾ ਔਰੰਗਜ਼ੇਬ ਦਾ ਕੰਮ ਬਾਅਦ ਦਾ। ਉਹਨੂੰ ਮੰਤਰੀ ਨੂੰ ਵੀ ਪਤਾ ਲੱਗ ਗਿਆ ਵੀ ਇਹ ਅੰਤਰਜਾਮੀ ਹੈ, ਰਾਜਾ ਜੈ ਸਿੰਘ ਅੰਦਰੋਂ ਸੱਚਾ ਜੀ ਪਰ ਬਾਹਰੋਂ ਉਹ ਔਰੰਗਜ਼ੇਬ ਦੇ ਕਹਿਣ ਤੇ ਗੁਰੂ ਜੀ ਨੂੰ ਬੁਲਾ ਰਿਹਾ ਜੀ। ਐਸੀ ਗੱਲ ਨਹੀਂ ਵੀ ਉਹਦੇ ਮਨ ਵਿੱਚ ਕੋਈ ਚਾਹੁੰਦਾ ਹੈਗਾ ਵੀ ਮੈਂ ਦਰਸ਼ਨ ਕਰਾਂ, ਮਹਾਰਾਜ ਇੱਥੇ ਆ ਕੇ ਮੇਰੇ ਤੇ ਮਿਹਰਾਂ ਕਰਨ, ਪਰ ਇਹ ਗੱਲ ਔਰੰਗਜ਼ੇਬ ਦੀ ਵਿੱਚੇ ਪੂਰੀ ਕਰਨ ਦਿਆ ਜੀ।
ਰਾਜੇ ਜੈ ਸਿੰਘ ਨੂੰ ਵੀ ਨਹੀਂ ਪਤਾ ਵੀ ਔਰੰਗਜ਼ੇਬ ਇੰਨੀ ਖੋਟੀ ਮੱਤ ਰੱਖ ਕੇ ਬੈਠਾ ਜੀ। ਹਾਂਜੀ, ਉਹਨੂੰ ਨਹੀਂ ਇਸ ਗੱਲ ਦਾ ਪਤਾ। ਮਹਾਰਾਜ ਕਹਿਣ ਲੱਗੇ ਹੁਣੇ ਲਿਖ ਦੇ ਚਿੱਠੀ ਕਹਿਣ ਲੱਗੇ ਤੇ ਅੱਗੋਂ ਪ੍ਰਧਾਨ ਕਹਿਣ ਲੱਗਾ ਮਹਾਰਾਜ ਉਹ ਤੇ ਇਕੱਲਾ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ। ਹਾਂਜੀ, ਪੁੰਨ ਰਾਵਰ ਕੇ ਰਹਿ ਅਨੁਸਾਰੀ, ਹਾਂਜੀ, ਨਹਿ ਕੈਸ ਹੋਹੈ ਤਕਰਾਰੀ। ਮੈਂ ਇੱਥੇ ਹੀ ਤੁਹਾਨੂੰ ਖਲੋ ਕੇ ਕੀਰਤਪੁਰ ਸਾਹਿਬ ਵਿੱਚ ਬੇਨਤੀ ਕਰਦਾ, ਤੁਸੀਂ ਦਿੱਲੀ ਚੱਲੋ, ਰਾਜਾ ਜੈ ਸਿੰਘ ਵੀ ਤੇ ਮੈਂ ਵੀ ਦਿੱਲੀ ਵਿੱਚ ਤੁਹਾਡੇ ਅਨੁਸਾਰੀ ਰਵਾਂਗੇ ਜੀ। ਜਦੋਂ ਵੇਖਿਆ ਨਾ ਵੀ ਜੈ ਸਿੰਘ ਹੁਣ ਔਰੰਗਜ਼ੇਬ ਦੇ ਪ੍ਰਭਾਵ ਥੱਲੇ ਵੀ ਆਉਣ ਲੱਗਾ ਦਿੱਲੀ ਵਿੱਚ, ਅਤੇ ਗੁਰੂ ਸਾਹਿਬ ਫਿਰ ਉਹਦਾ ਬੰਗਲਾ ਛੱਡ ਕੇ ਅਤੇ ਆਪਣੇ ਸਿੱਖ ਦੇ ਘਰ ਵਿੱਚ ਆ ਗਏ ਸੀਗੇ ਜੀ ਬਾਅਦ ਚੋਂ। ਹਾਂਜੀ, ਇਹ ਅੱਗੇ ਅੱਗੇ ਕਥਾ ਵਿੱਚ ਬਹੁਤ ਭੇਦ ਖੁੱਲ੍ਹਣੇ ਜੀ ਅਜੇ। ਹਾਂਜੀ, ਇਹ ਤੋ ਪ੍ਰਥਮ ਮਤੋ ਤਿਸਕੇਰਾ, ਹਾਂਜੀ, ਮਨ ਕਰ ਲਖੋ ਆਪਣੋ ਚੇਰਾ। ਮਹਾਰਾਜ ਤੁਸੀਂ ਮਨ ਕਰਕੇ ਰਾਜੇ ਜੈ ਸਿੰਘ ਨੂੰ ਆਪਣਾ ਸੇਵਕ ਜਾਣੋ। ਜੈ ਸਿੰਘ ਰਾਜਾ ਤੁਹਾਡਾ ਸੇਵਕ ਹੈ, ਅਜੇ ਤੱਕ ਜੈ ਸਿੰਘ ਦੀ ਭਾਵਨਾ ਵੀ ਪੂਰੀ ਸ਼ੁੱਧ ਹੈਗੀ ਹੈ। ਜਦੋਂ ਪਾਣੀ ਝਰਨਾ ਤੁਰਦਾ ਨਾ ਜੀ, ਅਤੇ ਉਹਦਾ ਪਾਣੀ ਸਾਫ਼ ਹੁੰਦਾ ਜੀ, ਰਸਤੇ ਵਿੱਚ ਤੁਰਦਾ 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 ਪਾਣੀ ਮੈਲਾ ਵੀ ਹੋ ਜਾਂਦਾ ਜੀ। ਮਹਾਰਾਜ ਜੈ ਸਿੰਘ ਨੂੰ ਮਨ ਕਰਕੇ ਆਪਣਾ ਚੇਲਾ ਜਾਣੋ, ਸਿੱਖ ਜਾਣੋ ਜੈ ਸਿੰਘ ਨੂੰ। ਹਾਂਜੀ, ਲਿਖ ਪਠੋ ਅਬ ਕਹੇ ਤੁਮਾਰੇ, ਹਾਂਜੀ, ਦ੍ਰਿੜ ਮਤ ਹੋਏ ਹੈ ਜਥਾ ਉਚਾਰੇ। ਬਸ ਮੈਂ ਹੁਣੇ ਹੀ ਚਿੱਠੀ ਲਿਖ ਦੇਣਾ ਸੱਚੇ ਪਾਤਸ਼ਾਹ, ਮੈਂ ਹੁਣੇ ਹੀ ਰਾਜੇ ਨੂੰ ਤੁਹਾਡੇ ਬਚਨ ਲਿਖ ਕੇ ਭੇਜ ਦੇਣਾ, ਜਿਵੇਂ ਤੁਸੀਂ ਆਖਿਆ ਰਾਜਾ ਉਵੇਂ ਹੀ ਕਰੇਗਾ। ਹਾਂਜੀ, ਸ਼ਰਧਾਲੂ ਭੂਪਤ ਕਹੋ ਜਾਨੋ, ਹਿਤ ਕਰਤਾ ਨਿਤ ਬੁੱਧ ਮਤ ਮਾਨੋ। ਬਸ ਉਹਨੂੰ ਸ਼ਰਧਾਲੂ ਜਾਣੋ, ਉਹ ਮਹਾਰਾਜ ਤੁਹਾਡੇ ਤੇ ਸ਼ਰਧਾ ਰੱਖਦਾ। ਰਾਜੇ ਜੈ ਸਿੰਘ ਨੂੰ ਗੁਰੂ ਘਰ ਦੀ ਵਡਿਆਈ ਦਾ ਪਤਾ, ਤੁਹਾਡੀ ਵਡਿਆਈ ਦਾ ਪਤਾ ਸੱਚੇ ਪਾਤਸ਼ਾਹ। ਹਾਂਜੀ, ਇਮ ਸਤਿਗੁਰ ਕੀ ਮਰਜ਼ੀ ਲਿਖ ਕੇ ਪਠਿਓ ਬਿਰਤਾਂਤ ਸਗਲ ਹੀ ਲਿਖ ਕੇ। ਗੁਰਮੁਖੋ, ਰਾਜੇ ਜੈ ਸਿੰਘ ਦੇ ਚੇਲੇ ਨੇ, ਪ੍ਰਧਾਨ ਮੰਤਰੀ ਨੇ ਫਿਰ ਚਿੱਠੀ ਲਿਖੀ ਜੀ। ਕਹਿਣ ਲੱਗਾ ਰਾਜਾ ਜੀ ਵਧਾਈ ਹੋਵੇ, ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦਿੱਲੀ ਸਾਨੂੰ ਦਰਸ਼ਨ ਦੇਣ ਲਈ ਆਉਣਗੇ। ਕਹਿਣ ਲੱਗੇ ਪਰ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਖਾਸ ਹਦਾਇਤ ਹੈ, ਆਉਣਗੇ ਤਾਂ ਤੁਸੀਂ ਗੁਰੂ ਸਾਹਿਬ ਨੂੰ ਔਰੰਗਜ਼ੇਬ ਦੇ ਦਰਸ਼ਨਾਂ ਲਈ ਨਹੀਂ ਆਖੋਗੇ ਜੀ, ਜੇ ਆਖੋਗੇ ਫਿਰ ਨੀਚੇ ਉਹਨਾਂ ਨੇ ਆਉਣਾ। ਹਾਂਜੀ, ਆਪਣੋ ਭਲਾ ਜਾਣੀਏ ਜੈਸੇ, ਇਨਕੇ ਸਾਥ ਵਰਤੀਏ ਤੈਸੇ। ਇਹ ਨਾਲੇ ਉਹਨੇ ਚਿੱਠੀ 'ਚ ਲਿਖਿਆ ਜੀ, ਉਹ ਕਹਿੰਦਾ ਰਾਜਾ ਜੀ ਜੈ ਸਿੰਘ ਜੀ ਮੈਨੂੰ ਕਈ ਦਿਨ ਹੋ ਗਏ ਇੱਥੇ ਕੀਰਤਪੁਰ ਸਾਹਿਬ, ਮਹਾਰਾਜ ਵਿਚਾਰ ਕਰਦੇ ਰਹੇ, ਪਹਿਲਾਂ ਉਹ ਦਰਸ਼ਨਾਂ ਨੂੰ ਉਡੀਕਦਾ ਰਿਹਾ, ਅਤੇ ਮੈਂ ਇਹ ਰਹਿ ਕੇ ਮਹਿਸੂਸ ਕੀਤੀ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਸਾਰਾ ਕੁਝ ਹੀ ਜਾਣ ਜਾਂਦੇ ਬੰਦੇ ਦੀ ਮਨ ਦੀ ਹਾਲਤ ਜੀ, ਜੋ ਬੰਦਾ ਮਨ ਵਿੱਚ ਸੋਚ ਕੇ ਆਉਂਦਾ ਉਹ ਸਭ ਦੱਸ ਦਿੰਦੇ ਜੀ। ਅਤੇ ਮੈਂ ਕੱਲ੍ਹ ਵੀ ਇੱਕ ਗੱਲ ਦੱਸੀ ਵੀ ਜਸਵੰਤ ਰਾਏ ਨਾਂ ਦਾ ਬੰਦਾ ਚੋਰੀ ਕਰਨ ਦੇ ਬਹਾਨੇ ਨਾ ਆਇਆ ਜੀ, ਵੀ ਦਿੱਲੀ ਵਾਹਿਗੁਰੂ ਕੀਰਤਪੁਰ ਸਾਹਿਬ ਵਿੱਚ ਸੰਗਤ ਬੜੀ ਇਕੱਠੀ ਹੁੰਦੀ ਅਤੇ ਜੇਬ ਕੱਟ ਲਵਾਂਗਾ ਇੱਕ ਅੱਧੇ ਦੀ। ਹਾਂਜੀ, ਸੰਗਤ 'ਚ ਚੋਰ ਮਹਿਕਮਾ ਵੀ ਆ ਜਾਂਦਾ ਜੀ, ਚੋਰੀ ਕਰਨ ਦੇ ਮਨ ਨਾ ਆਇਆ ਜੀ, ਅਤੇ ਸੰਗਤ ਵਿੱਚ ਬਹਿ ਗਿਆ। ਦੂਰ ਬੈਠਾ ਮਹਾਰਾਜ ਕਹਿੰਦੇ ਜਸਵੰਤ ਰਾਏ ਉੱਠ, ਕਹਿਣ ਲੱਗੇ ਗੁਰੂ ਹਰਕ੍ਰਿਸ਼ਨ ਸਾਹਿਬ, ਉਹ ਉੱਠਿਆ, ਮਹਾਰਾਜ ਨੇ ਨੇਤਰ ਉਹਦੇ ਵੱਲ ਪਾ ਕੇ ਨਾ ਦ੍ਰਿਸ਼ਟੀ ਇਹੋ ਹੀ ਪੰਕਤੀ ਆਖੀ ਵੀ ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀ ਆ ਚੰਗਾ ਕਿਉਂ ਹੋਏ। ਉਹ ਇਹੋ ਪੰਕਤੀ ਜਦੋਂ ਪੜ੍ਹੀ ਜੀ ਉਹਨੂੰ ਪਤਾ ਲੱਗ ਗਿਆ ਜੀ ਉਹ ਟੈਪ ਆ ਜੀ, ਉਹ ਲਿਖ ਕੇ ਭੇਜ ਰਿਹਾ ਜੀ। ਕਹਿਣ ਲੱਗਾ ਉਹ ਦਿਲ ਦੀਆਂ ਗੱਲਾਂ ਜਾਣ ਲੈਂਦੇ ਸੀ, ਉਹਨਾਂ ਨੂੰ ਸਭ ਪਤਾ ਜੋ ਜੋ ਅਸੀਂ ਕਰਦੇ ਹਾਂ। ਹਾਂਜੀ, ਸ਼ਾਹ ਨਿਕਟ ਜੋ ਤੁਮ ਪ੍ਰਣ ਠਾਨਾ, ਲਿਆਵਨ ਸ਼੍ਰੀ ਗੁਰ ਕੋ ਸਥਾਨਾ। ਤੁਸੀਂ ਔਰੰਗਜ਼ੇਬ ਬਾਦਸ਼ਾਹ ਨੂੰ ਆਖਿਆ ਵੀ ਗੁਰੂ ਸਾਹਿਬ ਦਿੱਲੀ ਆਉਣਗੇ, ਦਿੱਲੀ ਤੇ ਮਹਾਰਾਜ ਆ ਜਾਣਗੇ, ਪਰ ਤੁਸੀਂ ਗੁਰੂ ਸਾਹਿਬ ਨੂੰ ਨਹੀਂ ਕਹਿਣਾ ਵੀ ਔਰੰਗਜ਼ੇਬ ਦੇ ਨਾਲ ਮਿਲੋ, ਦਿੱਲੀ ਤੇ ਤੁਹਾਡੇ ਪਿਆਰ ਕਰਕੇ ਸੰਗਤਾਂ ਕਰਕੇ ਆ ਜਾਣਗੇ, ਤੇ ਤੁਸੀਂ ਗੁਰੂ ਸਾਹਿਬ ਨੂੰ ਇਹ ਗੱਲ ਨਾ ਆਖਿਓ ਕਿਤੇ। ਹਾਂਜੀ, ਤੋਹੇ ਭਾਗ ਤੇ ਪੂਰਨ ਭਾਯੂ, ਕੋ ਦਿਨ ਮੈਂ ਪਹੁੰਚੈ ਸੰਗ ਲਯੂ। ਤੇ ਰਾਜੇ ਨੂੰ ਆਖਿਆ ਵੀ ਤੇਰੇ ਭਾਗ ਤੇ ਜਾਗਣ ਵਾਲੇ ਜੀ, ਕਿਉਂ ਰਾਜੇ ਦੇ ਘਰ ਵੀ ਸੰਤਾਨ ਕੋਈ ਨਹੀਂ ਸੀ, ਉਹ ਦੂਜੀ ਇੱਛਾ ਰੱਖ ਕੇ ਬੈਠਾ ਸੀ,
तेरे भाग राजन तुहाडे भाग ते जागण वाले बस थोड़े दिनां च गुरु हरकिशन साहब दिल्ली पहुंच जाणगे। हांजी इत्यादिक लिख भेजियो निरपह पाठ कर हरख पायो अत उर्म है। बस ए महाराज दा बचन मन के ते जेड़ा प्रधानमंत्री आया उन्हें राजे नूं चिट्ठी लिख दित्ती जी। हांजी जब को पठियो हकारन गुर को मिटे उना फिकर भूप के उरको। हुण राजे जय सिंह दी शरदा सुनो जी सारे सावधान होवो ते गज के आखो वाहिगुरु। हाँ ए सारे जीवे ना जी अगे डिग जाते फिर ए पिछे हो जाते पता लग जाता भी तुसीं सावधान हो गए हो होर सावधान होवो थोड़ा थोड़ा गज के आखो वाहिगुरु। राजे जय सिंह ने जदों चिट्ठी पढ़ी ना भी गुरु हरकिशन साहब आ रहे ने। हाँ जी निश्चय जानियो आवे इन्हा ते मिटियो वाहिगुरु। जदों दा ओ मंत्री नू भेजिया ही उदों दी चिंता लगी सी भी पता नहीं आउणा कि नहीं आउणा जी। चिट्ठी पढ़ के ओनू भी चा हो गया भी हुण महाराज आउणगे दिल्ली जी। हाँ जी निश्चय जानियो आवे इहां। हाँ जी जन जल मिलियो तह तुर महा। राजे दी ते खुशी दा टिकाणा ना रहा जी ओने अपने बंगले दी सफाई करवाउणी शुरू कर दित्ती जी बंगला साहब दी जी भी इहनू साफ सुथरा करो गुरु साहब ने छेती आ जाना जी। हाँ जी अधिक तिहावल को बनवाए। हाँ जी कर अरदास दीन बंडवाए। ते राजे जय सिंह ने गुरु साहब दे आउण दी खबर सुन के ते साध संगत जी उसे वेले कड़ा प्रसाद दी देग तैयार कराई जी ते अरदास कीती महाराज मेरी अरदास सुन के तुही दिल्ली आ रहे हो तुहाडा धन्नवाद है जी। कड़ा प्रसाद की देग संगतां च वरताई जी आसे पासे उन्हें कड़ा प्रसाद की देग वरताई जी। हाँ जी बदी लालसा हिरन केरी मिले नीर जन लता बडेरी। ते ओरी लालसा बद गई जी लालसा जी ते राजे जय सिंह की राणी है जेड़ी जी ओ पुछदी भी कौन आ रहा तुहानू बड़ा चा चढ़िया। ते राजा जय सिंह कहन लगा भी तुहानु गुरु नानक देव साहब महाराज जी की गद्दी ते जेड़े अठवें पातशाह ने ना वह आ रहे ने जी ते रूप बड़ा उन्हां दा सोहना उन्हां दी उम्र इस समय 6-6.5 साल की है। ते जेड़ी राणी ना जी वह तर्क कर बैठी कहन लगी तुही भी राजे हो के किन्ना बच्चे ते शरदा रखन दे हो जी। राणी ने यह गल कहती जी वह उदों की शंका बना के बैठी सी भी आउणगे ते मैं परखांगी जी पर राजा अपनी भावना नाल तैयारियां शुरू कर दित्तियां राजे ने। हां जी करत प्रतीखन कबपुर आवे बार बार पत्र लिख पठावे। ओ उस दिन तो बस उडीक करन लगा ते बार बार चिट्ठी अपने उस प्रधान नूं भेजदा हुंदा सी अज महाराज की करन दे ने कदों आउणगे सच्चे पातशाह इत्थे। हां जी बिना लिखी पहुंचे गुरपास अधिक बंधावे प्रेम प्रकाश। ते ओने अगों लिख देना प्रधान ने भी छेती आ रहे ने ओने पढ़ के आनंद च हो जाना जी। हां जी नृप को दूत निकट नित जाए चलन हित अरदास कराए। उधरों फिर प्रधान रोज ही गुरु हरकिशन साहब को जाके महाराज उन्हें दिल्ली चली गए। महाराज दिल्ली नू फुरना बनाओ महाराज उन्हें दिल्ली वाल तुरी गए ते गुरु हरकिशन साहब ने रोज ही उन्हें टाल देना जी रोज ही टाल देना जी। हां जी अनेक प्रकार के कह बैन। हां जी करो कृपा सतगुर सुख दैन। उन्हें बड़ा कहना महाराज राजा बड़े प्यार ना उडीकन दिया महाराज हुण ते बहुता ही चेर हो गया गुरु साहब ने कहना क्या ना दिल्ली जावांगे कोई नहीं चल पवांगे महाराज ने टाली जाना जी उन्हों। हां जी सब असवारी हाजर करी रुचर पालकी नाग गन जरी। ते महाराज एक दिन ते कहन लगे मंत्री प्रधान वखा कहन लगे जेड़ियां पालकियां साडे वास्ते लैके आया उन्हें सारियां जेड़ियां पालकियां बनाईयां जिन्हां च नग लगे बड़िया बड़िया सोहणियां पालकियां जी ओ महाराज सच्चे पातशाह दे सामने हाजर कर दियां सेवादार ड्यूटियां आले हाजर कर दिते महाराज ए पालकी चुकन गए। हां जी शीशत है कहार जिस लागे चले उठाए जाहे जन भागे। महाराज ए बड़े बड़े बली ने जी छेती छेती लै जाणगे सानू जी महाराज कहिंदे हाथी वखा जेड़े लैके आया
ਉਹਨੇ ਹਾਥੀ ਵਿਖਾਉਣੇ ਜੀ। ਮਹਾਰਾਜ ਨੇ ਕਹਿਣਾ ਘੋੜੇ ਵਿਖਾ, ਉਹਨੇ ਘੋੜੇ ਵਿਖਾਉਣੇ। ਮਹਾਰਾਜ ਨੇ ਕਹਿਣਾ ਰੱਥ ਤੇ ਵਿਖਾ, ਫਿਰ ਉਹਨੇ ਰੱਥ ਵੀ ਵਿਖਾਉਣੇ ਜੀ। ਕਈ ਦਿਨ ਮਹਾਰਾਜ ਨੇ ਚੋਰ ਹੀ ਕਰੀ ਗਏ ਜੀ ਉਹਦੇ ਨਾਲ। ਗੱਜ ਕੇ ਆਖੋ ਵਾਹਿਗੁਰੂ। ਹਾਂਜੀ ਪਾਲਕੀਆਂ, ਚੱਲ ਪਾਲਕੀਆਂ ਤੇਰੀਆਂ ਠੀਕ ਨੇ, ਹਾਥੀ ਵੇਖ ਚੱਲ ਹਾਥੀ ਵੀ ਠੀਕ ਨੇ ਤੇਰੇ। ਉਹ ਕਈ ਦਿਨ ਇਹਨਾਂ ਕੰਮਾਂ ਚ ਗੁਰੂ ਸਾਹਿਬ ਨੇ ਨੰਗਾ ਤੇ ਜੀ। ਹਾਂਜੀ ਦਿਨ ਪ੍ਰਤ ਸੰਗਤ ਦੇਸ਼ ਵਿਦੇਸ਼ ਹੋਹੈ ਆਗਮਨ ਭੀਰ ਵਿਸ਼ੇਸ਼। ਮਹਾਰਾਜ ਕਰਨ ਕੀ ਹਰ ਰੋਜ਼ ਹੀ ਕੀਰਤਪੁਰ ਸਾਹਿਬ ਵਿੱਚ ਬੜੀ ਵੱਡੀ ਗਿਣਤੀ 'ਚ ਸੰਗਤ ਆ ਰਹੀ ਸੀ, ਬੜੀ ਵੱਡੀ ਗਿਣਤੀ 'ਚ। ਜਦੋਂ ਮਹਾਰਾਜ ਚੱਲਣ ਦੀ ਤਿਆਰੀ ਕਰਦੇ ਸਨ ਜੀ, ਉਦੋਂ ਪਿੱਛੋਂ ਸਿੱਖਾਂ ਦਾ ਸੰਦੇਸ਼ਾ ਆ ਜਾਂਦਾ ਸੀ ਵੀ ਮਹਾਰਾਜ ਸੰਗਤ ਹੋਰ ਦਰਸ਼ਨ ਕਰਨ ਆ ਰਹੀ ਹੈ, ਕੁਝ ਦਿਨ ਕੀਰਤਪੁਰ ਸਾਹਿਬ ਵਿੱਚ ਰਹੋ। ਹਾਂਜੀ ਹਮ ਦਸ ਕੋਸ ਸ਼ੋਰ ਕਰ ਆਏ। ਸੱਚੇ ਪਾਤਸ਼ਾਹ ਜਿੱਥੋਂ ਅਸੀਂ ਆਏ ਹਾਂ, ਦਸ ਕੋ ਦੂਰੀ ਤੇ ਬੜਾ ਵੱਡਾ ਜੱਥਾ ਬੈਠਾ, ਉਹਨਾਂ ਦਰਸ਼ਨ ਕਰਨੇ ਨੇ। ਮਹਾਰਾਜ ਸੰਗਤ ਹੋਰ ਆ ਰਹੀ ਹੈ, ਮਹਾਰਾਜ ਨੇ ਬੈਠੇ ਰਹਿਣਾ ਵੀ ਸੰਗਤ ਕਰ ਲੈ ਦਰਸ਼ਨ। ਹਾਂਜੀ ਕੋ ਕਹੈ ਬੀਸ ਕੋਸ ਪਰਛਾਏ। ਕੋਈ ਆਖਦਾ ਸੀ ਸੱਚੇ ਪਾਤਸ਼ਾਹ ਇੱਥੋਂ ਵੀਹ ਕੋਹ ਦੀ ਦੂਰੀ ਤੇ ਬੜਾ ਵੱਡਾ ਜੱਥਾ ਬੈਠਾ, ਮਹਾਰਾਜ ਉਹਨਾਂ ਵੀ ਅਜੇ ਤੁਹਾਡੇ ਦਰਸ਼ਨ ਕਰਨੇ, ਕਿਰਪਾ ਕਰੋ ਅਜੇ ਕੁਝ ਦਿਨ ਹੋਰ ਟਿਕੇ ਰਹੋ। ਹਾਂਜੀ ਕੋ ਤਿੰਨ ਤੇ ਪੀਛੇ ਬਹੁ ਆਵਤ। ਹਾਂਜੀ ਸਿੱਖ ਹਜ਼ਾਰੋਂ ਭੇਟਤ ਲਿਆਵਤ ਤੇ ਬਸ ਮਹਾਰਾਜ ਉਹ ਵੀ ਆ ਰਹੇ, ਉਹ ਵੀ ਆ ਰਹੇ, ਕਿਰਪਾ ਕਰੋ ਕੁਝ ਦਿਨ ਹੋਰ ਕੀਰਤਪੁਰ ਠਹਿਰੋ ਜੀ। ਉਹ ਮਹਾਰਾਜ ਫਿਰ ਦਰਸ਼ਨ ਦੇਣ ਲਈ ਕੀਰਤਪੁਰ ਸਾਹਿਬ ਵੀ ਬੜਾ ਸਮਾਂ ਠਹਿਰੇ ਰਹੇ ਜੀ। ਹਾਂਜੀ ਕੋ ਦੱਖਣ ਦਿਸ਼ ਤੇ ਚੱਲ ਆਏ ਕੋ ਪਛਮ ਤੇ ਦਰਸ਼ਨ ਚਾਏ। ਤੇ ਮਹਾਰਾਜ ਨੇ ਫਿਰ ਇੱਕ ਦਿਨ ਚੱਲਣ ਦੀ ਤਿਆਰੀ ਕੀਤੀ ਜੀ। ਸਿੱਖ ਕਹਿਣ ਲੱਗੇ ਮਹਾਰਾਜ ਦੱਖਣ ਦੇਸ਼ ਤੋਂ ਸੰਗਤ ਆ ਰਹੀ ਹੈ। ਗੁਰੂ ਸਾਹਿਬ ਕਹਿੰਦੇ ਫਿਰ ਬਹਿ ਜਾਂਦੇ ਹਾਂ ਜੀ। ਫਿਰ ਅਗਲੇ ਦਿਨ ਚੱਲਣ ਦੀ ਤਿਆਰੀ ਕੀਤੀ, ਫਿਰ ਪੱਛਮ ਤੋਂ ਸੰਗਤ ਆ ਗਈ ਜੀ। ਹਾਂਜੀ ਉੱਤਰ ਪੂਰਬ ਦੇਸ਼ ਘਨੇਰੇ ਚੱਲੇ ਆਏ ਜੋ ਗਨੇ ਵਡੇਰੇ। ਇਸ ਤਰੀਕੇ ਨਾਲ ਕਈ ਦਿਨ ਸੰਗਤ ਕੀਰਤਪੁਰ ਸਾਹਿਬ ਦਰਸ਼ਨ ਕਰਨ ਆਉਂਦੀ ਰਹੀ ਤੇ ਮਹਾਰਾਜ ਕਈ ਦਿਨ ਬਹਿ ਕੇ ਦਰਸ਼ਨ ਦਿੰਦੇ ਰਹੇ ਜੀ। ਗੁਰੂ ਹਰਕ੍ਰਿਸ਼ਨ ਸਾਹਿਬ ਗੱਜ ਕੇ ਆਖੋ ਵਾਹਿਗੁਰੂ। ਤੇ ਕਈਆਂ ਦੇ ਫਿਰ ਦੁੱਖ ਵੀ ਤੇ ਦੂਰ ਹੁੰਦੇ ਸੀ ਨਾ ਜੀ, ਦਰਸ਼ਨ ਕਰਕੇ ਸ਼੍ਰੀ ਹਰਕ੍ਰਿਸ਼ਨ ਤੇ ਆਈ ਹੈ ਜਿਸ ਡਿੱਠੇ। ਹਾਂਜੀ ਸਭ ਦਾ ਕੀ ਮਤਲਬ, ਸਾਰੇ ਜੀ ਸਾਰੇ ਦੁੱਖ ਦੂਰ ਹੋ ਜਾਂਦੇ ਜਿਹੜਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨ ਕਰਦਾ ਹੁੰਦਾ ਸੀਗਾ ਜੀ। ਹਾਂਜੀ ਕਈ ਦਿਨ ਸੰਗਤ ਆਉਂਦੀ ਰਹੀ ਤੇ ਕਈ ਦਿਨ ਸੱਚੇ ਪਾਤਸ਼ਾਹ ਕੀਰਤਪੁਰ ਸਾਹਿਬ ਵਿੱਚ ਬੈਠੇ ਰਹੇ, ਦਰਸ਼ਨ ਦਿੰਦੇ ਰਹੇ। ਉਧਰੋਂ ਰਾਜਾ ਜੈ ਸਿੰਘ ਚਿੱਠੀਆਂ ਤੇ ਚਿੱਠੀਆਂ ਭੇਜੀ ਜਾਏ, ਮਹਾਰਾਜ ਛੇਤੀ ਆਓ। ਪ੍ਰਧਾਨ ਮੰਤਰੀ ਉਧਰੋਂ ਉਹਨੂੰ ਚਿੱਠੀਆਂ ਭੇਜ ਜਾਏ ਵੀ ਅੱਜ ਤੁਰਨਗੇ ਕੱਲ੍ਹ ਤੁਰਨਗੇ। ਉਹਨੇ ਚਿੱਠੀ 'ਚ ਕਹਿਣਾ ਅੱਜ ਤੁਰਨ ਲੱਗੇ ਸੀ ਦੱਖਣ ਤੋਂ ਸੰਗਤ ਆ ਗਈ, ਉਹਨਾਂ ਨੂੰ ਦਰਸ਼ਨ ਦੇਣ ਲੱਗ ਪਏ। ਕਈ ਦਿਨ ਚਿੱਠੀਆਂ ਆਉਣ ਜਾਣ ਵਿੱਚ ਸੰਗਤ ਆਉਣ ਜਾਣ ਵਿੱਚ ਹੀ ਲੰਘ ਗਏ ਜੀ। ਹਾਂਜੀ ਇਮ ਕੇਤਕ ਦਿਨ ਬੀਤ ਗਏ ਹੈ। ਹਾਂਜੀ ਦੂਤ ਕਹੇ ਪੁੰਨ ਤਿਆਰ ਭਏ ਹੈ। ਉਹ ਇੱਕ ਦਿਨ ਤੇ ਦੂਤ ਨੇ ਚਰਨ ਹੀ ਫੜ ਲਏ ਮਹਾਰਾਜ ਦੇ, ਮਹਾਰਾਜ ਹੁਣ ਕਿਰਪਾ ਕਰੋ ਹੁਣ ਚੱਲੋ, ਬੜਾ ਚਿਰ ਹੋ ਗਿਆ, ਹੁਣ ਤੇ ਸਾਰੀ ਸੰਗਤ ਨੇ ਦਰਸ਼ਨ ਕਰ ਲਏ ਨੇ। ਤੇ ਤੁਹਾਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਫਿਰ ਕਹਿਣ ਲੱਗੇ, ਮਹਾਰਾਜ ਕਹਿੰਦੇ ਚੱਲ ਫਿਰ ਅੱਜ ਪੱਕਾ ਚਾਲਾ ਪਾ ਦੇਣਾ। ਅੱਜ ਕੇ ਆਖੋ ਵਾਹਿਗੁਰੂ, ਅੱਜ ਚਾਲਾ ਪਾ ਦਿਆਂਗੇ ਜੀ, ਮਹਾਰਾਜ ਨੇ ਇਸ ਤਰ੍ਹਾਂ ਕਹਿ ਦੇਣਾ ਜੀ। ਹਾਂਜੀ ਸ਼੍ਰੀ ਗੁਰੂ ਨਾਨਕ ਹਿਰਦੇ ਧਿਆਏ ਕੀਰਤਪੁਰ ਤੇ ਪੁੰਨ ਨਿਕਸਾਏ। ਤੇ ਫਿਰ ਇੱਕ ਦਿਨ ਉਹ ਦਿਨ ਆ ਹੀ ਗਿਆ ਜੀ। ਹਾਂਜੀ ਜਦੋਂ ਮਹਾਰਾਜ ਨੇ ਕੀਰਤਪੁਰ ਸਾਹਿਬ ਦੀਆਂ ਸੰਗਤਾਂ ਨੂੰ ਵਿਛੋੜਾ ਦੇਣਾ ਜੀ। ਹਾਂਜੀ ਮਹਾਰਾਜ ਸੱਚੇ ਪਾਤਸ਼ਾਹ ਚੱਲੇ ਤੇ ਮਾਤਾ ਜੀ ਵੈਰਾਗੀ ਹੋ ਗਏ ਜੀ। ਹਾਂਜੀ ਬਾਬਾ ਬੁੱਢਾ ਸਾਹਿਬ ਜੀ ਦਾ ਪਰਿਵਾਰ ਹਰ ਵਕਤ ਗੁਰੂ ਸਾਹਿਬ ਦੇ ਨਾਲ ਰਹਿੰਦਾ ਹੁੰਦਾ ਸੀਗਾ ਜੀ। ਉਹਨਾਂ ਨੂੰ ਕਿਹਾ ਵੀ ਸਾਰੇ ਗੁਰੂ ਸਾਹਿਬਾਂ ਦਾ ਨਾਮ ਲੈ ਕੇ ਅਰਦਾਸ ਕਰੋ ਜੀ। ਉਹਨਾਂ ਸਾਰੇ ਗੁਰੂਆਂ ਦਾ ਨਾਮ ਲਿਆ, ਤੁਸੀਂ ਵੀ ਲਓ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ, ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ। ਉਹ ਸਾਰਿਆਂ ਦਾ ਨਾਮ ਲੈ ਕੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦਿੱਲੀ ਚੱਲੇ, ਅੰਗ ਸੰਗ ਸਹਾਈ ਹੋਇਓ ਜੀ।
माता जी वैराग करन लग पे। महाराज कहिंदे माता जी शरीर शरीरां ते नाल जुड़ोगे तो शरीर मिलता भी है तो शरीर विछड़ता भी है जी, पर शरीर सदा नहीं मिलिया रहिंदा जी। तुसी वेख लो जिहड़े जिहड़े शरीर पहला हुंदे सी ओह अज नहीं हैगे जी। महाराज कहिंदे आपां सुरत नाल प्यार पाउणा, सुरत नाल मिलिया होया कदी नहीं विछड़ेगा जी, सुरत करके मिलो। कहन लगे साडे नाल अहीं सदा ही तुहाडे नाल हैगे। कहन लगे अहीं तुहाडे तों दूर थोड़ी हैगे आ, अहीं सदा ही तुहाडे नाल हैगे आ जी। कीरतपुर साहब की संगत बैरागी होगी जी, भाई मनी सिंह जी, भाई दयाला जी, ये सारे सिख हजूरी विच रहिंदे हुंदे सीगे उदों जी। महाराज ने उन्हां विचों बड़िया नूं नाल लिया जी अपने जी। हां जी, सिख सेवक चाले समदाए, हां जी, चाहत जे वस्तु ब्रिंद उठाए। महाराज कहन लगे सानू रस्ते च बड़े दिन लगने ने, लंगर रस्ता बस्ता सब कुछ नाल ही लै लो। कहन लगे जी बहुतियां रस्ता बस्ता नाल ही लै लिया जी गुरु के सिखां ने। हां जी, तंबू गन कनात शम्याने, लादे उष्टन भार सो प्याने। तंबू कनाता लंगर पानी रस्ता सारा कुछ नाल ही लद लिया जी, नाल ही लद लिया। ते महाराज हुण दिल्ली वाले चाला पाउन लगे जी। हां जी, कुशक सैन गमनी गुरसंग, हां जी, शस्त्र बस्त्र महें शुपत सुरंग। ते सेना भी महाराज ने नाल लई जी, फौजां भी नाल लईया जी। वो जड़ा 2200 घोड़ सवार सीगा जी, वह भी नाल ही रहिंदा सीगा महाराज दे गुरु अर्जन साहब तो बाद। उन्हां विचों कुछ गुरु साहब ने नाल लै ले भी तुसीं साडे नाल चलो जी। हां जी, भयो कूच धौंसा तुंधकारियो, ते आप फिर सच्चे पातशाह महाराज पालकी साहब च सजे जी। फिर जी पालकी साहब विच सज गए ते नगारा वज्या जी। हां जी, बली तुरंगम दल शिंगारियो, ते बड़े बड़े घोड़े बली जी शिंगारे होए, उन्हां ते गुरु के सिख बैठे, पिछे भी फौजां बैठियां, विच घर गुरु साहब की पालकी है जी। ते महाराज श्री कीरतपुर साहब तो चले ने, फररा छुटियो चार निशान, अगे निशान साहब चल रहा जी। निशान साहब, ये निशान साहब की मर्यादा गुरु अर्जन साहब ने तोर दिती सीगी जी। अगे अगे निशान साहब चल रहा सीगा जी, ते इउं लगे भी जिवें बड़े बड़े पातशाह जा रहे हो जी, ते हैगे भी ते पातशाह ने जी, कोई शक है जी। हां जी, चलियो अगाऊं शुभत महान, हां जी, शूशा कर कीरतपुर चाले, ते तन सच्चे पातशाह गुरु हरकिशन साहब। गज के आखो तन गुरु हरकिशन साहब जी महाराज, तन श्री गुरु हरकृष्ण साहिब जी महाराज। महाराज गरीब नवाज जी कीरतपुर साहब नु शूशा करके, शूशे दा अर्थ हुंदा खाली जी। हुण वेखो ना जी, घर दा मालक ही घर विच ना होवे ते घर खाली हो जांदा जी। हां जी, होर जिन्ने मर्जी बैठे होण, लोग कहिंदे जी घर दा मालक नहीं घर विच हैगा। कीरतपुर साहब दे मालक धन गुरु हरकिशन साहब कीरतपुर साहब नूं छूछियां करके, खाली करके, शरीर करके जी, ते महाराज दिल्ली दे रस्ते ते पै गए जी। हां जी, लीनस संग समाज बिसाले, बड़ियां संगतां नाल, बड़ियां रस्तां बस्तां नाल लईयां सच्चे पातशाह महाराज ने। हां जी, नहीं आमनो पुन इस थाने, हां जी, एक सतगुर ही उर मह जाने। भाई साहब भाई संतोख सिंह जी लिखदे साध संगत जी, पालकी च बैठे बैठे सच्चे पातशाह सोचन दे ने, हुण शरीर करके कीरतपुर साहब तो चले, वापस नहीं आउणा इत्थे जी। महाराज जी जाणदे जी, होर कोई नहीं जाणदा जी इस गल नूं, गुरु साहब जाणदे जी, होर नहीं कोई जाणदा जी। दुबारा ये पंक्तियां पढ़ो, नहीं आवनो पुन इस थाने, फिर इस थान ते साडा आउणा नहीं आउणा जी। हां जी, एक सतगुर ही उर मह जाने, ये गल कल्ली सतगुरु गुरु हरकिशन साहब ही अपने हिरदे विच जानदे ने। हां जी, अपर कौन गत जानो गुर की, अपर कौन गत जान है गुर की, होर केड़ा जेड़ा गुरु दी महिमा नूं जानदा जी। गज के आखो वाहेगुरु, सब कुछ पता पर वाहिगुरु जी का भाणा मन के धन धन श्री गुरु हरकिशन साहब सच्चे पातशाह दिल्ली जा रहे जी। पता सब कुछ हैगा जी। हाँ जी, किसी गल का ओहला थोड़ी हैगा जी गुरु जी नूं जी, सब कुछ पता पर सच्चे पातशाह महाराज जानते जी। अपर कौन गत जान है गुर की,
ਹੋਰ ਕੌਣ ਜਿਹੜਾ ਗੁਰੂ ਦੀ ਗੱਤ ਨੂੰ ਜਾਣ ਸਕਦਾ। ਮਾਤਾ ਜੀ ਵੀ ਇਸ ਗੱਲ ਤੋਂ ਅਣਜਾਣ ਨੇ ਜੀ, ਇਸ਼ਾਰਾ ਗੁਰੂ ਸਾਹਿਬ ਕਰ ਗਏ ਨੇ ਜੀ ਵੀ ਸਰੀਰ ਨਾਲ ਪਿਆਰ ਨਾ ਕਰਿਓ, ਪਰ ਮਾਤਾ ਸਾਹਿਬ ਵੀ ਇਸ ਗੱਲ ਤੋਂ ਅਣਜਾਣ ਨੇ। ਹਾਂਜੀ, ਜਿਸ ਲੱਖ ਚੱਲੇ ਤੁਰਕ ਦਿਸ਼ ਪੁਰਕੀ। ਮਹਾਰਾਜ ਕਿਉਂ ਦਿੱਲੀ ਵੱਲ ਜਾ ਰਹੇ ਨੇ, ਕੀ ਕਰਨ ਜਾ ਰਹੇ, ਤੇ ਗੁਰੂ ਸਾਹਿਬ ਆਪ ਹੀ ਜਾਣਦੇ ਜੀ ਸਤਿਗੁਰ ਕੀ ਮਹਿਮਾ। ਹਾਂਜੀ, ਸਤਿਗੁਰ ਕੀ ਮਹਿਮਾ ਕੌਣ, ਸਤਿਗੁਰ ਜਾਣ ਹੈ, ਗੁਰੂ ਸਾਹਿਬ ਦੀ ਮਹਿਮਾ ਸਤਿਗੁਰੂ ਆਪ ਹੀ ਜਾਣਦੇ ਜੀ। ਸਤਿਗੁਰ ਕੀ ਮਹਿਮਾ ਸਤਿਗੁਰ ਜਾਣ, ਸਤਿਗੁਰ ਕੀ ਮਹਿਮਾ ਸਤਿਗੁਰ ਜਾਣ, ਸਤਿਗੁਰ ਕੀ ਮਹਿਮਾ ਸਤਿਗੁਰ ਜਾਣ, ਸਤਿਗੁਰ ਕੀ ਮਹਿਮਾ ਸਤਿਗੁਰ ਜਾਣ। ਆਪਣੀ ਮਹਿਮਾ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਆਪ ਹੀ ਜਾਣਦੇ ਜੀ। ਬੜੀ ਬਾਲ ਆਜੂ, ਹਾਂਜੀ, ਜਿਹੜੀ ਉਮਰ ਮਾਤਾ ਪਿਤਾ ਕੋਲ ਰਹਿਣ ਵਾਲੀ ਹੈ ਜੀ, ਆਮ ਬੱਚੇ ਦੀ ਜੀ, ਉਸ ਉਮਰ ਵਿੱਚ ਸਾਡੇ ਸੱਚੇ ਪਾਤਸ਼ਾਹ ਮਹਾਰਾਜ ਦੂਜਿਆਂ ਦਾ ਭਲਾ ਕਰਨ ਵਾਸਤੇ ਦਿੱਲੀ ਜਾ ਰਹੇ ਜੀ। ਦਿੱਲੀ ਗਾਂ ਜਾਂਦਿਆਂ ਨੂੰ ਮਰਦਾ ਹੋਣਾ ਜੀ, ਸਾਰੀ ਦਿੱਲੀ ਦਾ ਰੋਗ ਮਹਾਰਾਜ ਨੇ ਇਕੱਲਿਆਂ ਨੇ ਹੀ ਆਪਣੇ ਸਰੀਰ 'ਤੇ ਲੈ ਲੈਣਾ ਜੀ। ਹਾਂਜੀ, ਸਾਡੇ ਸੱਚੇ ਪਾਤਸ਼ਾਹ ਧੰਨ ਨੇ ਸੰਗਤ ਜੀ। ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਕਥਾ ਹੈ ਤਾਂ ਨਹੀਂ ਬਹੁਤੀ ਲੰਮੇਰੀ, ਪਰ ਜਿਹੜੀ ਚੱਲ ਰਹੀ ਹੈ ਵੀ ਬੜੇ ਥੋੜ੍ਹਿਆਂ ਨੂੰ ਪਤਾ ਜੀ, ਬਹੁਤੇ ਆਪਾਂ ਜਾਂ ਓਨੀ ਕੁ ਕਥਾ ਜਾਣਦੇ ਹਾਂ ਛੱਡੂ ਚੀਵਰ ਵਾਲੀ ਜੀ, ਹਾਂਜੀ, ਜਾਂ ਮਸ਼ਹੂਰ ਹੀ ਬਹੁਤੀ ਇੱਕੋ ਹੀ ਕਥਾ ਜੀ ਮਹਾਰਾਜ ਜੀ ਦੀ, ਪਰ ਇਤਿਹਾਸ ਲੜੀਵਾਰ ਸੁਣੋ ਤਾਂ ਫਿਰ ਬਹੁਤ ਕੁਝ ਪਤਾ ਲੱਗਦਾ ਜੀ। ਸਾਰੇ ਹੁਣ ਸੁਰਤੀਆਂ ਜੋੜੋ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਐਂ ਆਪਣੇ ਨੇਤਰਾਂ ਦੇ ਸਾਹਮਣੇ ਲਿਆਓ ਅਤੇ ਪੰਕਤੀ ਆਖੋ, ਧੰਨ ਧੰਨ ਸਤਿਗੁਰੂ ਹਮਾਰਾ, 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 ਧੰਨ ਧੰਨ ਸਤਿਗੁਰੂ ਹਮਾਰਾ। ਵੱਡ ਭਾਗੀ ਗੁਰ ਦਰਸ਼ਨ ਪਾਵਹਿ, ਧੰਨ ਧੰਨ ਸਤਿਗੁਰੂ ਹਮਾਰਾ। ਧੰਨ ਸੱਚੇ ਪਾਤਸ਼ਾਹ ਆਪਣੀ ਗੱਤ ਆਪ ਹੀ ਜਾਣਦੇ ਵੀ ਦਿੱਲੀ ਚੱਲੇ ਆ, ਹੁਣ ਸਰੀਰ ਕਰਕੇ ਕੀਰਤਪੁਰ ਸਾਹਿਬ ਵਿੱਚ ਨਹੀਂ ਆਉਣਾ। ਹਾਂਜੀ, ਨਿਰਿਪ ਕੋ ਦੂਤ ਸੰਗ ਤਬ ਚਾਲਾ। ਉਹ ਜਿਹੜਾ ਆਇਆ ਸੀਗਾ ਨਾਲ, ਉਹ ਨਾਲ ਨਾਲ ਤੁਰਨ ਲੱਗ ਪਿਆ ਜੀ, ਉਹ ਪ੍ਰਧਾਨ ਮੰਤਰੀ ਜਿਹੜਾ ਆਇਆ ਸੀ। ਹਾਂਜੀ, ਕੀਨ ਸੰਪੂਰਨ ਕਾਜ ਬਿਸਾਲਾ। ਹਾਂਜੀ, ਉਰ ਮੈਂ ਹਰਖ ਭਰਿਓ ਗੁਰ ਧਿਆਵਤ। ਉਹ ਆਪਣੇ ਹਿਰਦੇ ਵਿੱਚ ਗੁਰੂ ਜੀ ਦਾ ਬਾਰ ਬਾਰ ਸ਼ੁਕਰ ਕਰਨ ਦਿਆ ਵੀ ਗੁਰੂ ਜੀ ਨੇ ਮੇਰੀ ਵੀ ਲਾਜ ਰੱਖ ਲਈ ਜੀ, ਜੇ ਨਾ ਜਾਂਦੇ ਪਤਾ ਨਹੀਂ ਕੀ ਬਣ ਜਾਣਾ ਸੀ ਮੇਰੇ ਨਾਲ ਜੀ। ਉਹ ਇਹ ਸ਼ੁਕਰ ਕਰੀ ਜਾਂਦਾ ਵੀ ਸ਼ੁਕਰ ਹੈ ਤੁਰ ਪਏ ਨੇ, ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਮੇਰੀ ਵੀ ਇੱਜ਼ਤ ਰੱਖ ਲਈ, ਮੇਰੀ ਵੀ ਲਾਜ ਰੱਖ ਲਈ। ਤੁਸੀਂ ਇੱਕ ਗੱਲ ਚੇਤਾ ਰੱਖੋ ਗੁਰਮੁਖੋ, ਭਾਵੇਂ ਲੱਖ ਹੀ ਸਿੱਖ ਨੇ ਜੀ, ਲੱਖਾਂ ਦੀਆਂ ਇੱਜ਼ਤਾਂ ਵੱਖੋ ਵੱਖਰੀਆਂ ਜੀ, ਆਸਾਂ ਵੱਖੋ ਵੱਖਰੀਆਂ ਜੀ, ਲੱਖੋ ਲੋਕ ਇੱਕੋ ਵਾਰੀ ਆਪਣੇ ਮੁੱਖ ਤੋਂ ਆਖਣ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ, ਸੱਚੇ ਪਾਤਸ਼ਾਹ ਲੱਖਾਂ ਦੀਆਂ ਵੱਖੋ ਵੱਖਰੀਆਂ ਆਸਾਂ ਤਤਕਾਲੀ ਪੂਰੀਆਂ ਕਰ ਦੇਣਗੇ ਜੀ, ਤਤਕਾਲੀ ਜੀ। ਹਾਂਜੀ, ਉਹ ਸੋਚਣ ਦਿਆ ਵੀ ਮੇਰੀ ਵੀ ਇੱਜ਼ਤ ਰੱਖ ਲਈ ਇਹਨਾਂ ਨੇ। ਹਾਂਜੀ, ਪੂਰਬ ਦਿਸ਼ ਮੁਖ ਕਰ ਮਗ ਜਾਵਤ। ਪੂਰਬ ਵੱਲ ਨੂੰ ਹੁਣ ਗੁਰੂ ਸਾਹਿਬ ਨੇ ਮੁੱਖ ਕਰ ਲਿਆ ਜੀ, ਪੂਰਬ ਵੱਲ ਵੇਖ ਲਓ, ਬਹੁਤਾ ਸਮਾਂ ਨਹੀਂ ਮਹਾਰਾਜ ਕੀਰਤਪੁਰ ਸਾਹਿਬ ਵਿੱਚ ਰਹੇ, ਪਰ ਜਦੋਂ ਤੁਸੀਂ ਕੀਰਤਪੁਰ ਸਾਹਿਬ ਵਿੱਚ ਜਾਓ ਤੇ ਰੱਬ ਦਾ ਵਾਸਤਾ ਹੱਥ ਜੋੜੇ ਤੁਹਾਡੇ ਅੱਗੇ ਸੰਗਤ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਅਸਥਾਨ ਤੇ ਜ਼ਰੂਰ ਮੱਥਾ ਟੇਕ ਕੇ ਆਇਓ ਜੀ। ਹਾਂਜੀ, ਸਾਨੂੰ ਬਹੁਤਿਆਂ ਨੂੰ ਪਤਾ ਨਹੀਂ ਹੁੰਦਾ ਜੀ, ਮਹਾਰਾਜ ਜੀ ਦਾ ਪਵਿੱਤਰ ਅਸਥਾਨ ਗੁਰਦੁਆਰਾ ਸ਼ੀਸ਼ ਮਹਿਲ ਜੀ, ਜਿੱਥੇ ਗੁਰੂ ਸਾਹਿਬ ਜੀ ਦਾ ਆਗਮਨ ਹੋਇਆ ਜੀ,
हाँ जी महाराज जी का वो स्थान गुरुद्वारा शीश महल जी ते नाल ही गुरुद्वारा साहब कोट साहब है जिथे महाराज सच्चे पातशाह हर रोज दीवान सजाते होंगे सके जी। हाँ जी लागे 9 लखा बाग हैगा जी जिथे वो महाराज के चोले न लग के फुल टुटिया सीगा जी। हाँ जी वो लागे ही वह भी गुरुद्वारा जिथे हरड़ महाराज ने दिती है जी राजे पुत नूं जी। वह जदों किते कीरतपुर साहब जाने का मौका मिल जाए गुरुद्वारे बड़े साढ़े न बजुर्ग गए थक भी गए है जी पर भावना के नाल जरूर दर्शन करया करो जी। इन्हां स्थानां ते जाके वेख्यो गुरु की किड्डी कृपा वरतदी जी। गुरु साहब साडियां इज्जतां रखण वाले साडी पत रखण वाले साडी मेहर रख साडे ते सिर ते हथ रखण वाले। मैं जी पाठ तो बाद अरदास कीती मन विच महाराज 3 दिन हो गए जी टक्करां ही मारन रहे हैं जी। हाँ जी बाहर बह के गल ते बनदी नहीं जी कथा दी। हाँ कदी कोई गड्डी लंघ जांदी कदी कोई जी पर मैं अज गुरु जी की मेहर महसूस करने भी शांति रही जी। हाँ जी वो अज अंदर वाली थोड़ी जी गल बन गई जी सच्चे पातशाह मेहर करन साडे सारयां ते किरपा करन। लो 2 मिंट वाहिगुरु जपो फिर आपां खिमा मंगांगे। सब संगत गज के आखो वाहिगुरु वाहे गुरु वाहिगुरु वाहे गुरु वाहिगुरु वाहे गुरु वाहे वाहिगुरु वाहे गुरु वाहिगुरु वाहे गुरु वाहिगुरु वाहे गुरु वाहिगुरु वाहे वाहिगुरु वाहे गुरु वाहिगुरु वाहे गुरु वाहिगुरु वाहे गुरु वाहिगुरु वाहे वाहिगुरु वाहे गुरु वाहिगुरु वाहे गुरु। पइयां भुल्लां चुक्कां दी खिमा सारी संगत ते सतगुरु मेरा भरिया हथ रखण कृपा भरिया हथ रखण दोवे हथ जोड़ के गज के फतेह बुलाओ वाहेगुरु जी का खालसा वाहेगुरु जी की फतेह। सत संगत